हेलो फ्रेंड्स, यू आर वाचिंग गबरू दा ढाबा। ते अज मेरे नाल ने पंजाबी म्यूजिक इंडस्ट्री दे ओ नाम, पंजाबी म्यूजिक इंडस्ट्री दी ओ सिंगर जिन्होंने पंजाबी म्यूजिक नूं एक अलग मुकाम ते अलग लेवल ते पहुंचाता। ते मैं की कहां, उनां दी तारीफ लई मेरे कोल शब्द नहीं हैगे। ते जिन्हां दी ना कोई रीस, जो ने इकलौते बेस्ट पीस, जिन्हां वर्गा ना कोई दूजा, मेरे नाल ने मिस पूजा। पूजा जी, सत श्री अकाल। सत श्री अकाल जी। सत श्री अकाल जी। सब तो पहले मैं थोड़ा स्वागत करता अपने इस प्यारे जे ढाबे विच। तुसी साडे ढाबे दे विच आए, साडी ना शोभा वधी गई ढाबे दी। ढाबे च सिर्फ मैं लगदा चाय ही है, होर कुछ नहीं। तुहानूं की लगदा इच की होणा? मैं ना पानी भी नहीं रखे होणा। इच हैगा नहीं, इच हवा हैगी। ते तुसी साडे ढाबे दे विच आए, तुसी सोच रहे ने हलवाई वर्गा बंदा नाल बिठाता, इह की सवाल करूगा थोड़े तो? मैं तुहानूं दस दिंदा, हलवाई मेरा मेन कम है, इह मेरा साइड बिजनेस है। थोड़ा जिहा विश्वास करियो, मैं थोड़े कोल सवाल ही पुछणागा। पता लोकी सोच रहे हैं, मैं थोड़े तो खान बारे की पूछ रहा है ना, गाने बारे पूछ रहा है, तुम्हें केड़ा गाना पसंद है, की गाना पसंद है। ते मैं खाने ते गाने दे एक लॉजिक होता है, तुम्हें पता है? थोनू भी नहीं पता होना, मैं दसदा थोनू। बंदा जिदा दा खांदा है ना, ओदा दी आवाज मतलब ओदा दी गांदा है। मैं सारा दिन डकारा मारदा रहा, जिदा दा मैं खांदा ना ये समोसे समोसे, मैं डकारा जी मारदा रहता। पर तुसी इना सोना गांदे हो, मतलब मेन सवाल मेरा पहला यही है जी, तुसी खांदे की हो? जिदा मैं खाऊंगा ओदा दे मैं सवाल करूंगा। ठीक है जी। सब तो पहला मैं नॉर्मल जा, मतलब नॉर्मल मेरा सवाल यही है थोड़े तो, गुरिंदर तो मिस पूजा तक का सफर किदा डिफाइन करोगे? नाले स्टेज ने मिस पूजा ही क्यों, मतलब मैंने तो बहुत अट्रैक्टिव लगता है ये नाम शुरू तो ही, जब तो मैं थोड़ा सुन रहा ते मिस पूजा ही स्टेज नेम क्यों? गुरिंदर कहते मेरे स्कूल का नाम सी, ते पूजा मेरे घर का नाम सी, ते है इनफैक्ट मेरे बुआ जी ने रखा सी। ते असी प्लानिंग कर रहे सी के पूजा कल्ला भी नहीं ठीक लगदा, के अगे लाइक अगे पिछे कुछ लाइए, पूजा पॉल, पूजा सिंह। सो कंपनी जिन्होंने मेरे पहला सॉन्ग रिलीज किया उन्होंने मिस ला दिता, जब तक मैं सोच ही रही थी। सॉरी तुम ऐसा टीचर सी ना तुम पहला? हाँ। मैं याद आ गया, पहला टीचर सी, सिंगर बाद च बने नाले। मैं पहला वो गल भी आप छेड़ा टीचर वाली, पर एक गल दसो, लोग नाम के पिछे कुछ लाते हैं, तुम नाम के अगे लाया कुछ, ये क्रिएटिविटी मतलब कितों आई? क्या बात मैनूं बहुत चंगे तरीके नाल याद है, पर तुसी मैनूं याद है तुहाडे बहुत सारे रिकॉर्ड्स बने हुए ने तुहाडे नाम दे, मतलब एक साल च किन्ने दिन होंदे? 365 दिनां दे विच 1500 गाने। गौर से देखिए ये चेहरा, यही है वो इंसान जो 365 दिनों में 1500 गाने गा सकते। 1500 गाने तो जी किदा, मतलब मैनेज किदा किता? मैंने उस मैं नहीं पूछना भी तुसी किदा गाए, तुसी अपना टाइम किदा मैनेज किता 1500 गाने 365 दिनों दे विच? संडे संडे इच्छा नहीं हुंदी ना छुट्टी दी? नहीं, मैनूं सीरियसली दसा, मैनूं मजा बहुत आ रहा सी। अच्छा, लाइक ए बिल्कुल सही गल है कि जब तक तुसी अपने काम नूं एंजॉय नहीं करोगे ना, तुसी काम कर ही नहीं सकदे। सो जदों मैं रिकॉर्डिंग्स करदी सी, ऑफ कोर्स एक दिन च मैं 10 गीत गाए ने, ते एक रिलीजियस एल्बम कीती सी, उहदे विच दो एल्बम्स मिला के 25 गीत गाए सी एक दिन च। सो बट आई एंजॉयड इट। एंड दूजी गल दसा, स्टूडियो विच ना
ਜਿੱਥੇ ਰਿਕਾਰਡਿੰਗ ਹੁੰਦੀ ਹੈ ਉੱਥੇ ਤਾਂ ਏਸੀ ਚੱਲਦਾ ਬਿਕੋਜ਼ ਮਸ਼ੀਨਰੀ ਪਈ ਹੁੰਦੀ ਹੈ ਪਰ ਜਿੱਥੇ ਅਸੀਂ ਰਿਕਾਰਡਿੰਗ ਕਰਦੇ ਹਾਂ ਉੱਥੇ ਏਸੀ ਵੀ ਨਹੀਂ ਲਾ ਸਕਦੇ ਹੈ ਸੋ ਯਾ ਪਹਿਲਾਂ ਹਲਕਾ ਜਿਹਾ ਲਾਤਾ 365 ਦਿਨਾਂ ਦੇ ਵਿੱਚ ਗਰਮੀ ਵੀ ਆਈ ਸੀ ਨਾਲੇ ਏਸੀ ਵੀ ਨਹੀਂ ਚੱਲਿਆ ਸ਼ੂਟ ਵੀ ਕੀਤੀਆਂ ਸੀਗੀਆਂ ਸ਼ੂਟ ਵੀ ਓ ਯਾਰ ਪਲੀਜ਼ ਮੈਂ ਮੇਰੀ ਬੋਲਤੀ ਹੋ ਗਈ ਬੰਦ ਹੁਣ ਮੈਨੂੰ ਆਪਣੀ ਤਰੀਫ ਬਹੁਤ ਸੋਹਣੀ ਲੱਗ ਰਹੀ ਹੈ ਪਰ ਸੀਰੀਅਸਲੀ ਬਹੁਤ ਮਜ਼ਾ ਆਇਆ ਤੇ ਇੰਨਾ ਪਿਆਰ ਮਿਲ ਰਿਹਾ ਸੀ ਇਸ ਵਜ੍ਹਾ ਨਾਲ ਮੈਂ ਵੱਧ ਤੋਂ ਵੱਧ ਕੰਮ ਕਰ ਹੁਣ ਖਾ ਸਕਦਾ ਇਹ ਬੰਦੀ ਹੈ ਜੇਕਰ ਗੱਲ ਖਾਣ ਪੀਣ ਦੀ ਨਾਲੇ ਮੈਨੂੰ ਇੱਕ ਗੱਲ ਹੋਰ ਦੱਸੋ ਟੋਟਲ ਕਿੰਨੇ ਗਾਣੇ ਕਰ ਲਏ ਹੋਣੇ ਤੁਸੀਂ ਅੱਜ ਤੱਕ ਮੈਂ ਜੀ 3500 ਤੋਂ ਉੱਤੇ ਮੈਨੂੰ 3500 ਤੱਕ ਗਿਣਤੀ ਵੀ ਨਹੀਂ ਆਉਂਦੀ ਸੱਚੀ ਦੱਸਾਂ ਤੁਸੀਂ ਗਾਣੇ ਗਾ ਲਏ ਯਾਰ ਸੱਚੀ ਗਾਏ ਰੋਣ ਨਾ ਲੱਗ ਜਾ ਮੈਂ ਰੋਊਂਗਾ ਨਹੀਂ ਮੈਂ ਖੁਸ਼ੀ ਦੇ ਆਂਸੂ ਕੱਢੂਗਾ ਬਾਹਰ ਪਟਿਕ ਪਟਿਕ ਕਰਕੇ ਨਹੀਂ ਨਹੀਂ ਪਲੀਜ਼ 3500 ਗਾਣੇ ਗਾਏ ਤੁਸੀਂ ਮੈਂ ਤੁਹਾਨੂੰ ਤਾਂ ਯਾਦ ਵੀ ਨਹੀਂ ਹੋਣਾ ਕਿ ਵੀ ਕਦੋਂ ਕਿਹੜਾ ਗਾਣਾ ਗਾਇਆ ਤੇ ਮਤਲਬ ਯਾਦ ਹੈ ਜੇ ਕੋਈ ਮੈਂ ਫਰਮਾਇਸ਼ ਕਰਦਾ ਕਿਸੇ ਗਾਣੇ ਦੀ ਗਾ ਦੋਗੇ ਮੈਂ ਟਰਾਈ ਕਰਾਂਗੀ ਟਰਾਈ ਕਰੋਗੇ ਚਲੋ ਮਤਲਬ ਸਾਡੇ ਦਰਸ਼ਕਾਂ ਦੀ ਫਰਮਾਇਸ਼ ਹੈ ਇੱਕ ਸੌਂਗ ਆਇਆ ਥੋੜ੍ਹਾ ਮਤਲਬ ਪੈਟਰੋਲ ਸੌਂਗ ਸੀਗਾ ਮਤਲਬ ਮੈਂ ਬੜਾ ਸੁਣਿਆ ਦਰਸ਼ਕ ਤਾਂ ਮੈਂ ਉਹੀ ਕਹਿ ਰਿਹਾ ਕਿਉਂਕਿ ਦਰਸ਼ਕਾਂ ਦੀ ਫਰਮਾਇਸ਼ ਨਾਮ ਲੈ ਕੇ ਮੈਂ ਆਪਣੀ ਫਰਮਾਇਸ਼ ਪੂਰੀ ਕਰਾ ਰਿਹਾ ਇਹ ਮੌਕਾ ਬਾਰ ਬਾਰ ਥੋੜ੍ਹੀ ਮਿਲਦਾ ਕਿਸੇ ਨੂੰ ਅਤੇ ਉਦੋਂ ਪੈਟਰੋਲ 30 ਰੁਪਏ ਲੀਟਰ ਹੁੰਦਾ ਸੀ ਮੈਨੂੰ ਯਾਦ ਹੈ ਮੈਂ ਸਕੂਟਰ ਚਲਾਉਂਦਾ ਹੁੰਦਾ ਸੀਗਾ ਅਤੇ ਇੱਕ ਵਾਰੀ ਉਹ ਸੌਂਗ ਸੁਣਾ ਦੋ ਨਾ ਮਤਲਬ ਮੇਰੀ ਯਾਦਾਂ ਤਾਜ਼ਾ ਹੋ ਜਾਏਗੀ ਬਿਲਕੁਲ ਇੰਨਾ ਮਹਿੰਗਾ ਹੋ ਗਿਆ ਵੀ ਅਸੀਂ ਵੀ ਪੈਟਰੋਲ ਗੱਡੀ ਛੱਡ ਕੇ ਡੀਜ਼ਲ ਕਰਾਉਣੀ ਸੀ ਇਹ ਦੇਖੋ ਇਹਨਾਂ ਕੋਲ ਡੀਜ਼ਲ ਗੱਡੀ ਹੈ ਇਹ ਗੱਲ ਪਤਾ ਇਹ ਨੋਟ ਕਰ ਲਓ ਗੱਲਾਂ ਇਹ ਨਾ ਵੈਲਿਊਏਬਲ ਗੱਲਾਂ ਆ ਰਹੀਆਂ ਨੇ ਹੁਣ ਇੱਕ ਵਾਰੀ ਗਾਣਾ ਸੁਣਾ ਦੋ ਪੈਟਰੋਲ ਮਤਲਬ ਛੱਡ ਦੇ ਵੇ ਮੇਰੇ ਪਿੱਛੇ ਘੁੰਮਣਾ ਘੁਮਾਉਣਾ ਮੈਂ ਵੀ ਨਹੀਂ ਸ਼ਕੀਨਾ ਦਿਲ ਤੇਰੇ ਨਾਲ ਲਾਉਣਾ ਸੁਣ ਗਾਣੀ ਖੜ ਕੇ ਜੇ ਹੁਣ ਜੋਗੇ ਨੀ ਮੇਰੇ ਹਾਲ ਦਿਲ ਦਾ ਮੇਰੇ ਪਿੱਛੇ ਐਵੇਂ ਪੈਟਰੋਲ ਫੂਕ ਕੇ ਵੇ ਤੈਨੂੰ ਕੀ ਮਿਲਦਾ ਮੇਰੇ ਪਿੱਛੇ ਐਵੇਂ ਪੈਟਰੋਲ ਫੂਕ ਕੇ ਵੇ ਤੈਨੂੰ ਕੀ ਮਿਲਦਾ ਬਹੁਤ ਬਹੁਤ ਸੋਹਣਾ ਸੌਂਗ ਮਤਲਬ ਮੈਂ ਤਾਰੀਫ ਕੀਤੀ ਨਾ ਤੁਹਾਡੇ ਸੌਂਗ ਦੀ ਥੈਂਕ ਯੂ ਖਾਓ ਨਾ ਉਹ ਨਾ ਬਸ ਕਰ ਭੁੱਖੜ ਜੇ ਤੇ ਕਿੱਥੋਂ ਆਇਆ ਆਪਣੇ ਕੋਲ ਬਹੁਤ ਕੁਝ ਹੈ ਜੀ ਸੋ ਮਚ ਫੂਡੀ ਤੁਸੀਂ ਬਹੁਤ ਸੋਹਣਾ ਗਾਇਆ ਤੇ ਮੈਨੂੰ ਬਹੁਤ ਮਜ਼ਾ ਆਇਆ ਨਾਲੇ ਹਾਂ ਖਾਓ ਮੇਰੀ ਗੱਲ ਇਟ ਇਟ ਪ੍ਰੋਡਕਸ਼ਨ ਵਾਲਾ ਸੇ ਬਦਲਾ ਲੂੰਗਾ ਮੈਂ ਇਨ ਲੋਗੋ ਨੇ ਮਤਲਬ ਨਹੀਂ ਹੁਣ ਤਾਂ ਖਾਣੇ ਪੈਣਾ ਮਿਰਚ ਪਤਾ ਬਹੁਤ ਵਧੀਆ ਹੁੰਦੀ ਹੈ ਉਹਨਾਂ ਗਲਾ ਸਰੀਲਾ ਤੁਸੀਂ ਜ਼ਹਿਰ ਵੀ ਕਹੋਗੇ ਨਾ ਉਹ ਵੀ ਖਾ ਲੂੰਗਾ ਮੈਂ ਝੂਠ ਨਹੀਂ ਕਹਿ ਰਿਹਾ ਮੈਡਮ ਮੈਂ ਇੰਨਾ ਵੱਡਾ ਮੈਨਾ ਤੁਹਾਡਾ ਤੇ ਪੈਟਰੋਲ ਸੌਂਗ ਮੈਨੂੰ ਬਹੁਤ ਸੋਹਣਾ ਲੱਗਿਆ ਮਤਲਬ ਮੈਂ ਉਦੋਂ ਵੀ ਮੈਨੂੰ ਉਨਾ ਹੀ ਸੋਹਣਾ ਲੱਗਿਆ ਸੀ ਅੱਜ ਵੀ ਮੈਨੂੰ ਉਨਾ ਹੀ ਸੋਹਣਾ ਲੱਗਿਆ ਇੱਕ ਸੌਂਗ ਥੋੜ੍ਹਾ ਆਇਆ ਸੀ ਗੀਤਾ ਜੈਲਦਾਰ ਜੀ ਨਾਲ ਉਹ ਕਿਹੜਾ ਸੌਂਗ ਸੀਗਾ ਸੀਟੀ ਮਾਰ ਕੇ ਦਿਖਾਓ ਪਹਿਲਾਂ ਸੀਟੀ ਮਿਰਚ ਖਾ ਕੇ ਸੀਟੀ ਵੱਜੀ ਨਹੀਂ ਤੁਹਾਡੀ ਸੀਟੀਆਂ ਬਦਲ ਕਿੱਥੋਂ ਕਿੱਥੋਂ ਵੱਜੀ ਇਹ ਦੱਸੋ ਇੱਕ ਵਾਰੀ ਆਹ ਹਾ ਸੀਟੀ ਮਾਰ ਕੇ ਬਲਾਣੋ ਹਟ ਜਾ ਵੇ ਸੀਟੀ ਮਾਰ ਕੇ ਬਲਾਣੋ ਹਟ ਜਾ ਤੂੰ ਸੀਟੀ ਮਾਰ ਕੇ ਬਲਾਣੋ ਹਟ ਜਾ ਵੇ ਮੈਨੂੰ ਰੋਜ਼ ਦੱਸ ਤੋੜੋ ਹਟ ਜਾ ਨੀ ਤੂੰ ਵੰਗਾ ਛਣਕਾਉਣੋ ਹਟ ਜਾ ਸਾਡੀ ਗਲੀ ਗੇੜ ਲਾਉਣੋ ਹਟ ਜਾ ਨੀ ਤੂੰ ਵੰਗਾ ਛਣਕਾਉਣੋ ਹਟ ਜਾ ਸਾਡੀ ਗਲੀ ਗੇੜ ਲਾਉਣੋ ਹਟ ਜਾ ਇਹਨਾਂ ਦੇ ਸੁਰ ਦਾ ਕੋਈ ਮੁਕਾਬਲਾ ਨਹੀਂ ਹੈ ਪਰ ਚੈਲੇਂਜ ਮੈਂ ਫਿਰ ਵੀ ਦਊਂਗਾ ਖਾਂਦਾ ਪੀਂਦਾ ਬੰਦਾ ਚੈਲੇਂਜ ਜ਼ਰੂਰ ਦਿੰਦਾ ਹੈ ਸੀਟੀ ਮਾਰ ਕੇ ਦਿਖਾਓਗੇ ਇੱਕ ਵਾਰੀ ਤਿਆਰੀ ਕਰ ਲਓ ਛੋਟੀ ਜੀ ਮੋਟੀ ਛੋਟੀ ਸਾਰੀ ਤਰ੍ਹਾਂ ਚੱਲੂਗੀ ਇਹਨਾਂ ਦੀ ਸੀਟੀਆਂ ਵੀ ਸੁਰੀਲੀਆਂ ਨੇ ਮੈਂ ਸੁਣਾਵਾਂ ਇੱਕ ਸੀਟੀ ਆ ਟਰੱਕ ਡੱਡੂ ਡੱਡੂ ਕੰਡਕਟਰ ਲਓ ਜੀ ਹਲਵਾਈ ਕੰਡਕਟਰ ਅਤੇ ਐਂਕਰ ਤੁਸੀਂ ਮੰਨ ਲਓ ਬਈ ਐਂਕਰ ਵੀ ਹੈਗੇ ਕੁਸ਼ਚਨ ਤਾਂ ਪੁੱਛ ਹੀ ਰਿਹਾ ਅਤੇ ਤੁਸੀਂ ਇਹ ਸੀਟੀ ਮਾਰ ਨਹੀਂ ਸਕਦੇ ਟਰਾਈ ਕਰਕੇ ਦੇਖ ਲਓ ਇੱਕ ਵਾਰੀ ਚੈਲੇਂਜ ਤਾਂ ਮੰਨ ਲੈਣਾ ਚਾਹੀਦਾ ਦੇਖਾ ਖੌਫ ਦੇਖਾ ਸਾਡੀ ਸੀਟੀਆਂ ਦਾ ਇੰਨਾ ਇੰਨਾ ਖੌਫ ਹੈ ਅਤੇ ਆਹ ਮਿੱਠਾ ਵੀ ਆ ਗਿਆ ਸਾਡੇ ਕੋਲ ਮਿੱਠਾ ਖਾਂਦੇ ਹੋ ਸਭ ਕੁਛ ਨਾ ਕਹਿ ਦਿਓ ਮੈਨੂੰ ਸ਼ਰਮ ਆ ਰਹੀ ਹੈ ਖਾਂਦੇ ਪਰ ਮੈਂ ਹਟੂੰਗਾ ਨਹੀਂ ਇਹ ਗੁਲਾਬ ਜਾਮੁਨਾਂ ਦੇ ਸ਼ੌਕੀਨ ਬੰਦੇ ਤੁਹਾਡੇ ਨਾਲ ਬੈਠੇ ਨੇ ਅਤੇ ਪੂਜਾ ਜੀ ਤੁਸੀਂ ਇੰਨੇ ਸਾਰੇ ਸੌਂਗਸ ਕੀਤੇ ਤੁਹਾਨੂੰ ਮਤਲਬ ਫੈਨਸ ਦਾ ਬਹੁਤ ਜ਼ਿਆਦਾ ਪਿਆਰ ਮਿਲਿਆ ਤੁਸੀਂ ਮੂਵੀਜ਼ 'ਚ ਵੀ ਟਰਾਈ ਕੀਤਾ ਸੌਂਗਸ ਅਤੇ ਮੂਵੀਜ਼ ਕੀ ਫਰਕ ਹੈ ਅਤੇ ਕਿੱਦਾਂ ਦਾ ਐਕਸਪੀਰੀਅੰਸ ਹੈ ਤੁਹਾਨੂੰ ਦਾ ਬਹੁਤ ਜ਼ਿਆਦਾ ਫਰਕ ਹੈ ਸੱਚੀ ਦੱਸਾਂ ਤਾਂ ਮੈਂ ਤਾਂ ਕਦੀ ਸੋਚਿਆ ਵੀ ਨਹੀਂ ਸੀ ਅਤੇ ਕੋਈ ਖਾਸ ਇੱਛਾ ਵੀ ਨਹੀਂ ਸੀ ਫਿਲਮਾਂ ਕਰਨ ਦੀਆਂ ਬਟ ਇੰਨੀ ਫੈਨਸ ਦੀ ਉਹ ਆਉਂਦੀ ਸੀ ਨਾ ਕਿ ਵੀ ਮੈਡਮ ਕਰੋ ਫੈਨਸ ਦੀ ਰਿਕੁਐਸਟ ਆਉਂਦੀ ਸੀ ਬਹੁਤ ਜ਼ਿਆਦਾ ਪਰ ਜਦੋਂ ਫਿਲਮ ਆਈ ਦੇਖਣ ਨਹੀਂ ਗਏ ਫੈਨਸ ਇਹਨਾਂ ਦੱਸੋ ਕਿਹੜੇ ਫੈਨਸ ਨੇ ਮੈਨੂੰ ਇੱਕ ਇੱਕ ਦਾ ਨਾਂ ਦੱਸੋ ਇੱਕ ਵਾਰੀ ਮੈਂ ਇਹਨਾਂ ਨੂੰ ਫੜ ਕੇ ਲੈ ਕੇ ਜਾਊਂਗਾ ਮੈਂ ਦੁਬਾਰਾ ਫਿਲਮ ਲਵਾ ਦੂੰਗਾ ਉਦੋਂ ਸ਼ਾਇਦ
ਓਨੀਆਂ ਨਹੀਂ ਫਿਲਮਾਂ ਚੱਲ ਰਹੀਆਂ ਜਿੰਨਾ ਜਿੰਨਾ ਪ੍ਰੈਜ਼ੈਂਟਲੀ ਚੱਲ ਰਹੀਆਂ ਬਟ ਇੰਨਾ ਜ਼ਰੂਰ ਹੈ ਕਿ ਜਦੋਂ ਮੇਰੀ ਪੰਜਾਬਨ ਫਿਲਮ ਆਈ ਸੀ ਜਿਵੇਂ ਸਾਰੇ ਦੇਖਦੇ ਸੀ ਹੁਣ ਵੀ ਇਵਨ ਕੇਬਲ ਕੂਬਲ ਤਾਂ ਚੱਲਦੀਆਂ ਹੁੰਦੀਆਂ ਤੇ ਯੂਰਪ ਤੋਂ ਉੱਥੇ ਥੀਏਟਰਸ ਤੇ ਲੱਗਦੀ ਨਹੀਂ ਅਸੀਂ ਤੁਹਾਡੀ ਸੀਡੀ ਲੈ ਲਈ ਅਸੀਂ ਤੁਹਾਡੀ ਡੀਵੀਡੀ ਲੈ ਲਈ ਮੈਂ ਕਿਹਾ ਕਦੀ ਜਾ ਕੇ ਥੀਏਟਰ 'ਚ ਵੀ ਦੇਖੋ ਨਾ ਸੋ ਪੈਸੇ ਪੂਸੇ ਪੂਰੇ ਕਰ ਗਈ ਸੀ ਬਟ ਹਾਂ ਠੀਕ ਐਕਸਪੀਰੀਅੰਸ ਡਿਫਰੈਂਟ ਐਕਸਪੀਰੀਅੰਸ ਆਫਕੋਰਸ ਕਿ ਗੀਤ 'ਚ ਘੱਟ ਟੀਮ ਹੁੰਦੀ ਹੈ ਘੱਟ ਟੈਨਸ਼ਨ ਵੀ ਥੋੜੀ ਘੱਟ ਉਹ ਹੋ ਗਿਆ ਨਾ ਮਤਲਬ ਐਕਸਪੀਰੀਅੰਸ ਤਾਂ ਮਿਲ ਗਿਆ ਵੀ ਹਾਂ ਮੂਵੀ ਦਾ ਐਕਸਪੀਰੀਅੰਸ ਕਿਦਾਂ ਦਾ ਹੁੰਦਾ ਸਵਾਦ ਉਹੀ ਗੱਲ ਹੋਈ ਸੀ ਨਾ ਕਿੰਨੇ ਸਾਰੇ ਸਟਾਰਸ ਹੁੰਦੇ ਆ ਤੇ ਟਾਈਮ ਕੰਜ਼ਿਊਮਿੰਗ ਬਹੁਤ ਜ਼ਿਆਦਾ ਸੋ ਉਸ ਚੱਕਰ 'ਚ ਮੈਂ ਇੱਕ ਦੋ ਸਾਲ ਆਪਣੀ ਸਿੰਗਿੰਗ 'ਤੇ ਵੀ ਬਹੁਤ ਜ਼ਿਆਦਾ ਕੋਨਸਨਟ੍ਰੇਟ ਨਹੀਂ ਕਰ ਪਾਈ ਸੀ ਉਸ ਤੋਂ ਬਾਅਦ ਫਿਰ ਚਲੋ ਹੁਣ ਤਾਂ ਸਿੰਗਿੰਗ 'ਤੇ ਪੂਰਾ ਜ਼ੋਰ ਹੈ ਨਾ ਅਤੇ ਥੋੜ੍ਹਾ ਜਿਹਾ ਤੁਹਾਡੇ ਫਿਊਚਰ ਪਲੈਨਸ ਕੀ ਨੇ ਉੱਥੇ ਉਹ ਦੱਸੋ ਫਿਊਚਰ ਪਲੈਨ ਦੱਸੋ ਡਾਟਾ ਨਾ ਐਂ ਫਿਰ ਮੈਂ ਸਿਖਾ ਲਓ ਮੈਂ ਕਿਉਂ ਕਹਾਂ ਮੈਂ ਬਣਾ ਪਲੈਨ ਸਿਖਾ ਲਓ ਇੰਟਰਵਿਊ ਤਾਂ ਕੀ ਹੈ ਹੁੰਦੀ ਰਹੂਗੀ ਨਹੀਂ ਨਹੀਂ ਹੁੰਦੇ ਨਹੀਂ ਰਹੂਗੀ ਮੈਂ ਤਾਂ ਹੁਣ ਆਪਾਂ ਕਰਨੀ ਆ ਮੈਂ ਬਾਅਦ 'ਚ ਖਾ ਲੂੰਗਾ ਇਹ ਬਈ ਇਹ ਦਿਖਾਇਓ ਨਾ ਕਿ ਮੈਂ ਕੁਛ ਕਰ ਰਿਹਾ ਠੀਕ ਹੈ ਹੁਣ ਦੱਸ ਦਿਆਂ ਚਲੋ ਫਿਊਚਰ ਪਲੈਨ ਕੀ ਹੈ ਬਿਲਕੁਲ ਜਿਵੇਂ ਕਿ ਹੁਣੇ ਹੁਣੇ ਪਸੰਦ ਗੀਤ ਰਿਲੀਜ਼ ਹੋਇਆ ਬਹੁਤ ਭੰਗੜਾ ਪਾਇਆ ਮੈਂ ਵੀ ਅਤੇ ਮੇਰੇ ਫੈਨਸ ਨੇ ਵੀ ਖੂਬ ਸਾਰਾ ਭੰਗੜਾ ਪਾਇਆ ਸੋ ਫਿਰ ਸੋਚਿਆ ਕਿ ਵੈਲੈਂਟਾਈਨ ਡੇ ਆਇਆ ਸੀ ਹੁਣ ਅਸੀਂ ਸੋਚਿਆ ਇੱਕ ਪਿਆਰਾ ਜਿਹਾ ਰੋਮਾਂਟਿਕ ਜਿਹਾ ਸਵੀਟ ਜਿਹਾ ਗੀਤ ਕੀਤਾ ਜਾਵੇ ਸੋ ਇਹ ਰੋਮਾਂਟਿਕ ਸੈਡ ਹੈ ਮਿਊਜ਼ਿਕ ਐਮ ਜੀ ਮਿਲਨ ਗਾਬਾ ਉਹਨਾਂ ਦਾ ਮਿਊਜ਼ਿਕ ਹੈ ਜਿਹੜਾ ਹੁਣ ਸੌਂਗ ਆ ਰਿਹਾ ਤੁਹਾਡਾ ਮੈਂ ਤਾਂ ਬੜਾ ਵੇਟ ਕਰ ਰਿਹਾ ਹਾਂ ਸੌਂਗ ਦਾ ਵੀ ਮੈਂ ਹੈਪੀ ਰਾਏ ਕੋਟੀ ਜੀ ਉਹਨਾਂ ਦਾ ਲਿਖਿਆ ਹੋਇਆ ਗੀਤ ਹੈ ਅੱਛਾ ਮੈਂਸ਼ਨ ਕਰ ਲਓ ਸਾਰੀ ਚੀਜ਼ਾਂ ਬਿਲਕੁਲ ਨੋਟ ਕਰ ਲਓ ਤੇ ਨਾਲ ਹੀ ਬਲਜਿੰਦਰ ਮਹੰਤ ਜੀ ਹੀ ਇਸ ਡੂਇੰਗ ਦ ਵੀਡੀਓ ਆਈ ਐਮ ਰੀਅਲੀ ਐਕਸਾਈਟਡ ਫॉर ਦ ਸੌਂਗ ਕਿਉਂਕਿ ਮੇਰਾ ਫੇਵਰਿਟ ਗੀਤ ਹੋਣ ਵਾਲਾ ਹੈ ਤੇ ਆਈ ਹੋਪ ਤੁਹਾਡਾ ਸਾਰਿਆਂ ਦਾ ਵੀ ਫੇਵਰਿਟ ਹੋਊਗਾ ਮੇਰਾ ਪਹਿਲੀ ਫੇਵਰਿਟ ਹੈ ਚਲੋ ਇਸੇ ਨਾਮ ਤੇ ਪਹਿਲਾਂ ਮਿੱਠਾ ਖਾਂਦੇ ਆ ਠੀਕ ਹੈ ਹਾਂ ਹੁਣ ਮਿੱਠਾ ਖਾ ਲੈ ਸਵਾਲ ਵੀ ਮਿੱਠੇ ਮਿੱਠੇ ਆ ਰਹੇ ਬਾਹਰ ਦਿਲ ਛਾਲਾ ਮਾਰੇ ਮੇਰਾ ਕਿ ਮਿੱਠਾ ਸਵਾਲ ਪੁੱਛ ਕਾਕਾ ਮਿੱਠਾ ਸਵਾਲ ਪੁੱਛ ਛੋਟੇ ਹੁੰਦੇ ਤੁਸੀਂ ਸ਼ਰਾਰਤੀ ਸੀ ਥੋੜ੍ਹੀ ਜੀ ਬਹੁਤ ਜ਼ਿਆਦਾ ਨਹੀਂ ਮੈਂ ਵੈਸੇ ਸੱਚੀ ਦੱਸਾਂ ਤਾਂ ਗੀਤਾਂ 'ਚ ਮੈਂ ਹਮੇਸ਼ਾ ਹੱਸਦੀ ਰਹਿੰਦੀ ਹਾਂ ਬਿਕੋਜ਼ ਮੈਂ ਚਾਹੁੰਦੀ ਹਾਂ ਕਿ ਮੈਂ ਹਮੇਸ਼ਾ ਖੁਸ਼ ਖੁਸ਼ ਰਹਾਂ ਬਟ ਬਹੁਤ ਜ਼ਿਆਦਾ ਬੋਲਣਾ ਵੀ ਘੱਟ ਸੀ ਸਕੂਲ 'ਚ ਇਵਨ ਜਦੋਂ ਮੇਰੀ ਜਿਹੜਾ ਕਾਲਜ ਮੈਂ ਕੀਤਾ ਐਮ ਏ ਵਗੈਰਾ ਬੀ ਐਡ ਮੈਂ ਚੰਡੀਗੜ੍ਹ ਤੋਂ ਕੀਤਾ ਜੀ ਸੀ ਜੀ 11 ਤੋਂ ਉਦੋਂ ਕੀ ਹੁੰਦਾ ਸੀ ਮੈਂ ਹੋਸਟਲ ਤਾਂ ਲਿੱਤਾ ਨਹੀਂ ਸੀ ਮੈਨੂੰ ਘਰ ਦਾ ਇੰਨਾ ਕਰੇਜ਼ ਸੀ ਕਿ ਕਾਲਜ ਖਤਮ ਹੋਇਆ ਮੈਂ ਘਰ ਜਾਣਾ ਕੁੜੀਆਂ ਕਹਿੰਦੇ ਸੀ ਚੱਲ ਫਿਲਮ ਦੇਖਣ ਚੱਲਦੇ ਹਾਂ ਇੱਧਰ ਚੱਲਦੇ ਲੱਗਦਾ ਨਹੀਂ ਕਿ ਮੈਂ ਇੰਨੀ ਸਾਊ ਹਾਂ ਮੈਂ ਇੰਨੀ ਸਾਊ ਹਾਂ ਵੀ ਨਹੀਂ ਬਟ ਮੈਂ ਆਈ ਵਾਂਟਡ ਕਿ ਮੈਨੂੰ ਫੈਮਿਲੀ 'ਚ ਰਹਿਣਾ ਆਪਣੇ ਘਰ ਜਾਣਾ ਬਹੁਤ ਜ਼ਿਆਦਾ ਪਸੰਦ ਸੀ ਸੋ ਮੈਂ ਉੱਡਦੀ ਜਾਂਦੀ ਸੀ ਆਪਣੇ ਘਰ ਮਤਲਬ ਬੱਸ 'ਚ ਬਹਿ ਕੇ ਬਸ 'ਚ ਬਹਿ ਕੇ ਬੰਦਾ ਉੱਡਦਾ ਕੁਛ ਬੰਦਾ ਕੁਛ ਵੀ ਕਰ ਸਕਦਾ ਹੈ ਜਿਹੜਾ ਬੰਦਾ ਇੰਨਾ ਸੋਹਣਾ ਗਾਉਂਦਾ ਹੈ ਨਾ ਉਹ ਬਸ 'ਚ ਬਹਿ ਕੇ ਉੱਡ ਵੀ ਸਕਦਾ ਹੈ ਇਹ ਤਾਂ ਮੈਂ ਗੱਲ ਮੰਨਦਾ ਤੁਹਾਡੀ ਨਾਲੇ ਦੇਖੋ ਖਾਣਾ ਆਪਾਂ ਖਾ ਲਿਆ ਮਿੱਠਾ ਵੀ ਖਾ ਤੁਸੀਂ ਕੁਛ ਨਹੀਂ ਖਾਧਾ ਮਤਲਬ ਸ਼ਿਕਾਇਤ ਰਹੀ ਮੈਂ ਬਾਅਦ 'ਚ ਖਾ ਲਾਂ ਪੁੱਤ ਕਹਿਣ ਲੱਗੇ ਜੀ ਉਹਨਾਂ ਦਾ ਕੋਈ ਨਾ ਪੁੱਤ ਬਾਅਦ 'ਚ ਖਾ ਲਾਂ ਇੰਨਾ ਖਾਣਾ ਤਾਂ ਪੁੱਤ ਹੀ ਹੋਣਾ ਕੋਈ ਨਾ ਜਦੋਂ ਮੰਮੀ ਦਾ ਲਾਡਲਾ ਪੁੱਤ ਜਿਹਨੂੰ ਮੰਮੀ ਲਾਡਾ ਨਾਲ ਖਵਾਉਂਦੇ ਹੁੰਦੇ ਹਾਂ ਮੇਰੀ ਮੰਮੀ ਲਾਡਾ ਲਾਲ ਨਹੀਂ ਖਲਾਂਦੀ ਮੇਰੀ ਮਾਂ ਕਹਿੰਦੀ ਹੈ ਆ ਦੇ ਆ ਦੇ ਮਤਲਬ ਜੋ ਮੇਰਾ ਅੱਗੇ ਰੱਖਿਆ ਨਾ ਸਾਰਾ ਕੁਝ ਵਾਪਸ ਲੈ ਲੈਂਦੇ ਕਹਿੰਦੇ ਤੂੰ ਮੋਟਾ ਹੋ ਜਾਣਾ ਫਟ ਜਾਏਗਾ ਕਿਸੇ ਦਿਨ ਇਹ ਵੈਸੇ ਅੱਛੀ ਮੰਮੀ ਆ ਅੱਛੀ ਮੰਮੀ ਮੈਂ ਕਈ ਮੰਮੀਆਂ ਤਾਂ ਖਾ ਪੁੱਤ ਖਾ ਪੁੱਤ ਖਾ ਪੁੱਤ ਮੇਰੀ ਮੰਮੀ ਕਹਿੰਦੇ ਮੈਂ ਕਦੇ ਮੋਟਾ ਨਹੀਂ ਹੁੰਦਾ ਪਤਾ ਦੱਸਾਂ ਮੈਂ ਗੱਲ ਮੋਟਾ ਨਹੀਂ ਕਹਿੰਦੇ ਮੈਨੂੰ ਕਹਿੰਦੇ ਤੂੰ ਸੁੱਜਿਆ ਹੋਇਆ ਇੱਕ ਦਿਨ ਠੀਕ ਹੋ ਜਾਏਗਾ ਪੁੱਤ ਕੋਈ ਚੱਕਰ ਨਹੀਂ ਤਾਂ ਚਲੋ ਬਹੁਤ ਬਹੁਤ ਧੰਨਵਾਦ ਤੁਸੀਂ ਆਪਣਾ ਮਤਲਬ ਇੰਨਾ ਕੀਮਤੀ ਵੈਲਿਊਬਲ ਸਮਾਂ ਸਾਨੂੰ ਦਿੱਤਾ ਅਤੇ ਸਾਡੇ ਵਿਊਅਰਸ ਲਈ ਇੰਨੀ ਸੋਹਣੀ ਸੋਹਣੀਆਂ ਗੱਲਾਂ ਕੀਤੀਆਂ ਅਤੇ ਆਪਣੇ ਨਵੇਂ ਫਿਊਚਰ ਪਲਾਨ ਬਾਰੇ ਦੱਸਿਆ ਸਾਰਾ ਕੁਝ ਆਪਾਂ ਤੁਹਾਨੂੰ ਦੱਸਤਾ ਹੈ ਹੁਣ ਤੁਹਾਡੀ ਜ਼ਿੰਮੇਵਾਰੀ ਹੈ ਨਵਾਂ ਜਿਹੜਾ ਸੌਂਗ ਹੈ ਸੌਂਗ ਦਾ ਇੱਕ ਵਾਰ ਨਾਮ ਦੱਸ ਦਿਓ ਐਵੇਂ ਕਿਵੇਂ ਦੱਸਦਾ ਨਾਮ ਐਵੇਂ ਕਿਵੇਂ ਦੱਸਦਾ ਗਾ ਕੇ ਨਾ ਦੱਸਾਂ ਇੱਕ ਲਾਈਨ ਗਾਣੀ ਚਾਹੀਦੀ ਹੈ ਜੇ ਕਿ ਸਸਪੈਂਸ ਰੱਖੀ ਆਪਾਂ ਵੈਸੇ ਰੱਖ ਲੈਣਾ ਚਾਹੀਦਾ ਨਾ ਸਸਪੈਂਸ ਚਲੋ ਇੱਕ ਵਾਰੀ ਗਾ ਕੇ ਵੀ ਦਿਖਾ ਦਿਓ ਗਾ ਕੇ ਦਿਖਾ ਦਿਓ ਸਸਪੈਂਸ ਨਾ ਥੋੜਾ ਐਕਸਾਈਟਮੈਂਟ ਨਾਲ ਭਰ ਜੂਗਾ ਮੈਂ ਬੜਾ ਤਿਆਰ ਹਾਂ ਰੱਖਾਂ ਇੱਥੇ ਗਾਵਾਂ ਹਾਂ ਗਾਓ ਗਾਓ ਪੱਕਾ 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 ਸ਼ੋਰ ਸ਼ੋਰ ਮੇਨ ਲਾਈਨਸ ਨਾਲ ਦਿੰਦੇ ਆ ਮੇਨ ਲਾਈਨਸ ਨਾਲ ਐਨਕ ਤਾਂ ਸੋਹਣਿਆ ਪਿਆਰ ਵੀ ਨਹੀਂ ਕਰਦਾ ਜਿੰਨਾ ਮੇਰਾ ਤੋੜਦਾ ਏ ਦਿਲ ਵਾਹ ਇਹ ਪਿਆਰੀ ਜੀ ਕੁੜੀ ਆਪਣੇ ਉਹਨਾਂ ਨੂੰ ਕਹਿ ਰਹੀ ਆ ਉਹਨਾਂ ਨੂੰ ਕਿਹਨਾਂ ਨੂੰ ਸਾਰੀਆਂ ਕੁੜੀਆਂ ਕਹਿੰਦੀਆਂ ਵੀ ਐਨਾ ਤਾਂ ਪਿਆਰ ਵੀ ਨਹੀਂ ਕਰਦਾ ਜਿੰਨਾ ਤੰਗ ਕਰਦਾ ਹਾਂ ਮੇਰੀ ਵਾਲੀ ਥੋੜਾ ਲੱਗ ਕਹਿੰਦੀ ਆ ਕੀ ਕਹਿੰਦੀ ਐਨਾ ਤੂੰ ਮੈਨੂੰ ਪਿਆਰ ਨਹੀਂ ਜਿੰਨਾ ਤੂੰ ਰੋਟੀ ਰੱਟੀ ਖਾਂਦਾ ਮਤਲਬ ਐਦਾਂ ਦਾ ਉਹਨੂੰ ਮੇਰੇ ਖਾਣ ਨਾਲ ਦਿੱਕਤ ਸਾਰਿਆਂ ਨੂੰ ਹੈ ਪਰ ਕੋਈ ਨਾ ਪੂਜਾ ਜੀ ਇਸ ਪ੍ਰੋਗਰਾਮ ਦਾ ਨਾਂ ਨਾ ਵੈਸੇ ਸਹੀ ਰੱਖਿਆ ਤੁਸੀਂ ਗਬਰੂ ਦਾ ਢਾਬਾ ਸਹੀ ਰੱਖਿਆ ਨਾ ਵਾਹ ਤਾਂ ਪ੍ਰੋਡਕਸ਼ਨ ਵਾਲਿਆਂ ਨੂੰ ਪਤਾ ਲੱਗੂਗਾ ਕਿੰਨਾ ਪੈਸਾ ਲੱਗ ਰਿਹਾ ਮੇਰੇ ਖਾਣੇ 'ਚ ਇਹਨਾਂ ਨੇ ਤੁਸੀਂ ਐਨਾ ਖਾ ਗਏ ਨਾ ਉਹਨਾਂ ਦਾ ਢਾਬਾ ਬੰਦ ਕਰਾ ਕੇ ਹਟੋਗੇ ਇਹਨਾਂ ਨੇ ਨਾਮ ਨਹੀਂ ਢਾਬਾ ਚੱਲੂਗਾ ਕਿਸੇ ਹੋਰ ਦਾ ਜਿੱਥੋਂ ਮੇਰਾ ਖਾਣਾ ਹੋਊਗਾ ਪੁਆਇੰਟ ਹੈ ਨਾ ਮੈਂ ਰੋਜ਼ਗਾਰ ਬਣਾ ਰਿਹਾ ਐਕਚੁਅਲੀ ਲੋਕਾਂ ਦਾ ਅਤੇ ਮੈਨੂੰ ਨਾ ਬੜਾ ਖੁਸ਼ੀ ਖੁਸ਼ੀ ਜੀ ਫੀਲ ਹੋ ਰਹੀ ਹੈ ਕਿ ਮੈਂ ਤੁਹਾਡੇ ਨਾਲ ਬੈਠਾ ਪਰ ਵਿਸ਼ਵਾਸ ਹਜੇ ਵੀ ਨਹੀਂ ਹੋ ਰਿਹਾ ਇੱਕ ਵਾਰੀ ਚੂਟੀ ਮਾਰ ਕੇ ਦੱਸ ਦੋਗੇ ਪਿੰਚ ਵੀ ਥੋੜ੍ਹਾ ਜਿਹਾ ਮਿਰਚ ਖਾਓਗੇ ਨਾ ਇੱਕਦਮ ਮੈਨੂੰ ਤੂੰ ਚੂਟੀ ਨਹੀਂ ਮਾਰੀ ਮੈਂ ਕਿਹਾ ਮੈਨੂੰ ਦੱਸੋ ਇੱਕ ਵਾਰੀ ਚੂਟੀ ਮਾਰ ਕੇ ਬਸ
ਮੈਨੂੰ ਵਿਸ਼ਵਾਸ ਹੋ ਗਿਆ ਤੇ ਇਹ ਸੋਚ ਰਹੇ ਹੋਣੇ ਕਿ ਮੈਂ ਨਾ ਟੱਚ ਕਰਵਾਉਣ ਦਾ ਬਹਾਨਾ ਸੀ ਗਾਏ ਐਦਾਂ ਬਿਲਕੁਲ ਨਹੀਂ ਹੈ ਸੀਰੀਅਸਲੀ ਝੂਠ ਨਹੀਂ ਕਹਿ ਰਿਹਾ ਮੈਂ ਤੇ ਥੈਂਕ ਯੂ ਸੋ ਮਚ ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਤੇ ਬਹੁਤ ਬਹੁਤ ਧੰਨਵਾਦ ਤੁਸੀਂ ਗੱਭਰੂ ਦੇ ਇਸ ਛੋਟੇ ਜਿਹੇ ਢਾਬੇ ਦੇ ਵਿੱਚ ਆਏ ਸੋਰੀ ਤੁਹਾਨੂੰ ਚਾਹ ਨਹੀਂ ਪਿਲਾ ਪਾਈ ਅਗਲੀ ਵਾਰੀ ਮੈਂ ਚਾਹ ਦਾ ਵੀ ਇੰਤਜ਼ਾਮ ਕਰਕੇ ਰੱਖੂੰਗਾ ਤੇ ਇਸੇ ਦੇ ਨਾਲ ਆਪਾਂ ਐਂਡ ਕਰਦੇ ਹਾਂ ਅੱਜ ਦੇ ਸ਼ੋਅ ਦਾ ਤੇ ਬਹੁਤ ਵਧੀਆ ਲੱਗਿਆ ਬਹੁਤ ਮਜ਼ਾ ਆਇਆ ਮਿਸ ਪੂਜਾ ਜੀ ਦੇ ਨਾਲ ਤੇ ਬਹੁਤ ਬਹੁਤ ਧੰਨਵਾਦ ਸਲਾਮ ਥੈਂਕ ਯੂ ਸੋ ਮਚ ਥੈਂਕ ਯੂ ਜੀ ਮੈਨੂੰ ਵੀ ਬਹੁਤ ਮਜ਼ਾ ਆਇਆ